ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ एवरीवन। ਆਪਾਂ ਥੋੜੀ ਦੇਰ ਵਿੱਚ ਥੋੜੇ ਮਿੰਟਾਂ ਵਿੱਚ we'll have our guests for today। ਸਤਿ ਸ਼੍ਰੀ ਅਕਾਲ एवरीवन। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਵਾਰੀ ਸਾਡੇ ਅੱਜ ਦੇ ਗੈਸਟ ਨੂੰ ਵੀ ਐਡ ਕਰ ਲੈਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁੱਡ ਮਾਰਨਿੰਗ ਸਾਰਿਆਂ ਨੂੰ, ਜੋ ਵੀ ਜਿਹੜੇ ਵੀ ਪਾਸਿਓ ਜੁਆਇਨ ਕਰਦੇ ਪਏ ਨੇ ਅੱਜ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਲਰੇਡੀ ਅੱਜ ਦੇ ਜਿਹੜੇ ਗੈਸਟ ਹੈ ਸਾਡੇ ਜਿਹਦੇ ਨਾਲ ਆਪਾਂ ਗੱਲ ਕਰਨ ਵਾਲੇ ਆ ਉਹਨਾਂ ਨੂੰ ਆਪਾਂ ਆਲਰੇਡੀ ਰਿਕੁਐਸਟ ਭੇਜਤੀ ਹੈ। Let's just wait for them to join and then we shall begin the conversation and the discussion for the day। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਵਿੰਦਰ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਹਾਲ ਸਾਰਿਆਂ ਦਾ? ਸਭ ਵਧੀਆ, ਠੀਕ ਹੈ। ਮਨਮੀਤ, ਹਾਊ ਆਰ ਯੂ ਗੋਇੰਗ? ਵੈਰੀ ਗੁੱਡ ਵੈਰੀ ਗੁੱਡ। ਸਾਡੇ ਨਾਲ ਆਲਰੇਡੀ ਕਾਫੀ ਲੋਕੀ ਜੁੜ ਚੁੱਕੇ ਨੇ ਤੇ ਮੈਂ ਅੱਜ ਜੋ ਡਿਸਕਸ਼ਨ ਦਾ ਟੌਪਿਕ ਹੈ ਉਹ ਵੀ ਸਾਡਾ ਟਾਈਟਲ ਦੇ ਪਾਤਾ ਹੈ ਤਾਂ ਕਿ ਜੋ ਵੀ ਸਾਡੇ ਲਾਈਵ ਦੇਖਣਗੇ ਉਹਨਾਂ ਨੂੰ ਥੋੜਾ ਜਿਹਾ ਆਈਡੀਆ ਹੋ ਜਾਣਾ ਹੈ ਕਿ ਆਪਾਂ ਕੀ ਗੱਲ ਕਰਨ ਲੱਗੇ ਆ ਅੱਜ। How has it been for you two? Has it been a busy day? Before we dig into it, let's just have a chat or something. Yes, weekends are always busy, but that's what life is. Anji. Yeah, absolutely. And I think it's a blessing ਵਾਹਿਗੁਰੂ ਦੀ ਮਿਹਰ ਹੈ ਕਿ ਮਤਲਬ ਸਮਾਂ ਤਾਂ ਸਾਰਿਆਂ ਕੋਲ 24 ਘੰਟੇ ਹੀ ਹੁੰਦੇ ਆ ਰਾਈਟ in a day। ਅਸੀਂ ਕਿਵੇਂ ਬਤਾਉਂਦੇ ਆ, ਅਸੀਂ ਕਿਵੇਂ ਲਾਉਣੇ ਆ, ਉਹ ਸਾਡੇ ਤੇ ਹੁੰਦਾ, ਪਰ ਅਕਾਲਪੁਰ ਦੀ ਮਿਹਰ ਹੋਵੇ ਤਾਂ ਸਹੀ ਮਾਇਨੇ ਲੱਗ ਜਾਂਦਾ ਹੈ। So just blessed to be able to make a difference, make an impact, and that allows you, that provides you the platform to be able to do so। So ਇਹ ਅਕਾਲਪੁਰ ਦੀ ਮਿਹਰ ਆ ਤੇ ਜਿਨ੍ਹਾਂ ਨੇ ਯੂਨਾਈਟਿਡ ਸਿੱਖਸ ਨੂੰ ਖੜਾ ਕੀਤਾ ਆ, ਇਹ ਜੀ ਸੰਸਥਾ ਬਣਾਈ ਆ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਕਿ ਸਾਡੇ ਵਰਗੇ ਨਿਮਾਣਿਆਂ ਨੂੰ ਮੌਕਾ ਦਿੱਤਾ ਆ ਕਿ ਅਸੀਂ ਇਸ ਦਰਿਆ ਦੇ ਵਿੱਚ ਜੋ ਵਗ ਰਹੀ ਆ ਅਸੀਂ ਉਹਦੇ ਵਿੱਚ ਆਪਣਾ ਵੀ ਯੋਗਦਾਨ ਪਾ ਸਕੀਏ। ਬਹੁਤ ਬਹੁਤ ਚੰਗਾ ਲੱਗਿਆ ਇਹ ਸੁਣ ਕੇ। ਤੇ ਸਾਰੇ ਸਾਡੇ ਵਿਊਅਰਸ ਨੂੰ ਆਪਾਂ ਦੱਸ ਦਈਏ, ਛੋਟਾ ਜਿਹਾ ਇੰਟਰੋਡਕਸ਼ਨ ਦਿੰਦੀ ਹਾਂ। ਸਾਡੇ ਨਾਲ ਅੱਜ ਜੁੜੇ ਨੇ ਗੁਰਵਿੰਦਰ ਜੀ ਐਂਡ ਗੁਰਵਿੰਦਰ ਜੀ। ਸਾਡੇ ਗੁਰਵਿੰਦਰ ਜੀ is an international humanitarian director that he's from Texas, and the other one is jo mere actually left again or hai director from Australia, United Sikhs director from Australia। ਸਤਿ ਸ਼੍ਰੀ ਅਕਾਲ ਤੁਹਾਡੇ ਦੋਵਾਂ ਦਾ ਬਹੁਤ ਬਹੁਤ ਵੈਲਕਮ ਅੱਜ ਦੇ ਡਿਸਕਸ਼ਨ ਵਿੱਚ। as the title says ਆਪਾਂ ਅੱਜ Afghan Sikhs and United Sikhs ਦਾ role in their rehabilitation ਇਹਦੇ ਬਾਰੇ ਚ ਆਪਾਂ ਛੋਟੀ ਜਿਹੀ ਡਿਸਕਸ਼ਨ ਕਰਨ ਲੱਗਿਆ ਬਿਕਾਜ਼ ਸਾਡਾ ਇੱਕ ਪ੍ਰੈਸ ਰਿਲੀਜ਼ ਵੀ ਆਇਆ ਹੋਇਆ ਹੈ ਯੂਨਾਈਟਿਡ ਸਿੱਖਸ ਦੇ ਵੈਬਸਾਈਟ ਤੇ ਉਹਦੇ ਵਿੱਚ ਸਾਰੀ ਡਿਟੇਲਸ ਹੈਗੀ ਹੈ ਕਿ ਕੀ ਹੋਇਆ, ਕਿਸ ਤਰ੍ਹਾਂ ਅਸੀਂ ਵਧਦੇ ਪਏ ਆ ਅੱਗੇ ਇਸ ਪੂਰੇ ਜਰਨੀ ਵਿੱਚ। But to begin with, let's just have like a quick background कि ਆਪਾਂ ਕਿਸ ਕੇ ਅਫਗਾਨ ਸਿੱਖਸ ਵਾਸਤੇ ਜੋ ਸਾਰੀ ਕੰਮ ਜੋ ਹੋ ਰਿਹਾ ਹੈ ਬੈਕ ਐਂਡ ਵਿੱਚ ਔਰ ਸ਼ੁਰੂਆਤ ਕਿਸ ਤਰ੍ਹਾਂ ਹੋਈ ਐਂਡ ਉਹਦੇ ਵਿੱਚ ਕੀ ਕਿੰਨਾ ਕੋ ਆਬਸਟੀਕਲਸ ਜਾਂ ਕਿੰਨੀ ਕੋ ਡਿਫਿਕਲਟੀਜ਼ ਤੁਸੀਂ ਸਾਰਿਆਂ ਨੇ ਫੇਸ ਕੀਤੀ ਐਜ਼ ਐਨ ਆਰਗੇਨਾਈਜੇਸ਼ਨ ਐਂਡ ਹਾਊ ਡਿਡ ਵੀ ਐਕਚੁਅਲੀ overcome them and really reach the goal that we are also going to disclose, but what was the entire journey like to begin with from the top? So let's just start with, I think, how do we distinguish? Let's have like number 1, number 2 ki kis tarah kariye aise You can say ਤੁਸੀਂ ਤਾਂ ਭਾਵੇਂ ਆਸਟ੍ਰੇਲੀਆ ਜਾਂ USA ਕਰਦੇ ਹੋ। how about that? yes. chalo is tarah kar lenge yaar। chalo shuru USA to ਹਾਂਜੀ ਭੈਣ ਜੀ। ਸੋ ਕਰਦਾ ਕਿ ਜਿਹੜੀ ਸੰਸਥਾ ਹੈਗੀ ਇਹਦੇ 3 ਸ਼ਾਖੇ ਨੇ। ਇੱਕ ਹੈਗਾ ਮਨੁੱਖੀ ਅਮਦਾਦ ਜਿਹਨੂੰ ਹਿਊਮੈਨਿਟੇਰੀਅਨ ਏਡ ਕਿਹਾ ਜਾਂਦਾ ਆ। ਇੱਕ ਹੈਗਾ ਕਿ ਵਕਾਲਤ ਦੇ ਤੌਰ ਜਿਹੜੇ ਹੋ ਤੁਸੀਂ ਅਗਵਾਈ ਕਰਦੇ ਹੋ, ਤੁਸੀਂ ਆਵਾਜ਼ ਬੁਲੰਦ ਕਰਦੇ ਹੋ, ਐਡਵੋਕੇਸੀ।
ਐਂਡ ਇੰਪਾਵਰਮੈਂਟ। ਜੇ ਤੁਸੀਂ ਕਿਸੇ ਨੂੰ ਉਜਾਗਰ ਕਰਦੇ ਹੋ, ਕਿਸੇ ਨੂੰ ਸਵੈ ਨਿਰਮਾਣ ਮਤਲਬ ਉਹਦਾ ਉੱਚਾ ਕਰਦੇ ਹੋ, how we empower community engagement। ਸੋ ਇਹਨਾਂ ਦੇ ਵਿੱਚ ਇਹ ਆਉਂਦੀਆਂ ਨੇ ਤੇ ਕਿਉਂ ਬਣਾਈ ਆ ਇਹ ਕਿਉਂ ਤਿੰਨ ਸ਼ਾਖੇ ਨੇ? ਕਿਉਂਕਿ ਇਹ ਸੰਪੂਰਨ ਤੌਰ ਤੇ ਜੇ ਤੁਸੀਂ ਕਿਸੇ ਮਨੁੱਖ ਨੂੰ ਸਹਾਇਤਾ ਦੇਣੀ ਹੋਵੇ, ਤੁਸੀਂ ਉਹਨੂੰ ਆਪਣੇ ਪੈਰਾਂ ਤੇ ਖੜਾ ਕਰਨਾ ਹੋਵੇ, then these are the necessary wings that you have to have. You have to empower them, you have to provide them aid, and you have to provide them legal assistance and advocacy। ਹੈ ਨਾ, ਤੁਸੀਂ ਮਤਲਬ ਜੇ ਕਿਸੇ ਜੇ ਤੁਸੀਂ ਜੇ ਤਿੰਨ ਪਹੀਆਂ ਵਾਲੀ ਕੁਰਸੀ ਆ, ਤੁਸੀਂ ਇੱਕ ਪਹੀਆ ਹਟਾ ਦਿਓ ਜਾਂ ਇੱਕ ਤੁਸੀਂ ਉਹਦੀ ਇੱਕ ਜਿਵੇਂ ਟੰਗ ਕੱਟ ਦਿੰਦੇ ਹੋ, ਤਾਂ ਫਿਰ ਉਹ ਸੰਭਲਦੀ ਨਹੀਂ ਹੈਗੀ। So United Sikhs is based upon that premise that we are the global 911 for the Sikh community। ਕਿ ਜਿੱਥੇ ਵੀ ਸਿੱਖ ਨੂੰ ਮਹਿਸੂਸ ਹੋਵੇ ਕਿ ਉਹਨੂੰ ਤਕਲੀਫ ਆ ਜਾਂ ਉਹਨੂੰ ਕਿਸੇ ਚੀਜ਼ ਦੀ ਜ਼ਰੂਰਤ ਆ, ਉਹ ਯੂਨਾਈਟਿਡ ਸਿੱਖਸ ਵੱਲ ਤੱਕ ਸਕਦਾ ਆ ਤੇ ਉਹ ਸਾਨੂੰ ਹੁਕਮ ਦੇ ਸਕਦਾ ਹੈ। And obviously for any minority communities ਜਿਹੜੇ ਵੀ ਕਿਸੇ ਮੁਸ਼ਕਿਲ ਵਿੱਚ ਆਉਂਦੀਆਂ ਨੇ, and it could be a disaster, it could be any legal repercussions, it could be anybody who's suffering from depression and needs assistance, but especially because ਅਸੀਂ ਦੇਖਦੇ ਹਾਂ ਕਿ ਸਿੱਖ community ਲਈ ਇਹੋ ਜਿਹਾ ਕੋਈ ਢਾਂਚਾ ਨਹੀਂ ਸੀਗਾ। You know, our children are getting bullied in schools, ਸਾਡੀਆਂ ਭੈਣਾਂ ਦੇ ਨਾਲ, you know, there's some discrimination going on at workplaces and so forth, and they didn't have a way to, they didn't have a mechanism ਕਿ ਅਸੀਂ ਯਾਰ ਕਿਹਦੇ ਕੋਲ ਜਾਈਏ, ਕਿਹਨੂੰ ਪੁੱਛੀਏ। So United Sikhs is in essence a 911 for the Sikh community and of course anyone in need, but ਜਿਵੇਂ ਤੁਸੀਂ ਸਵਾਲ ਪੁੱਛਿਆ ਭੈਣ ਜੀ ਕਿ ਆਪਣੇ ਅਫਗਾਨੀ ਸਿੱਖਾਂ ਦਾ ਮੁੱਦਾ ਆ। ਸੋ 2018 ਵਿੱਚ ਜਲਾਲਾਬਾਦ ਵਿੱਚ ਬੰਬ ਧਮਾਕਾ ਹੁੰਦਾ ਹੈ, ਜਿਹਦੇ ਵਿੱਚ 13 ਜਣੇ ਸ਼ਹੀਦ ਕੀਤੇ ਜਾਂਦੇ ਨੇ। ਅਵਤਾਰ ਸਿੰਘ ਇਜ਼ ਐਨ MP, ਉਹ ਵੀ ਸ਼ਹੀਦ ਕੀਤੇ ਜਾਂਦੇ ਨੇ ਇਨ ਜਲਾਲਾਬਾਦ। ਐਂਡ ਦੈਨ ਇਨ 2020 ਜਦ ਕਰੋਨਾ ਦੀ ਜਿਹੜੀ ਮਹਾਮਾਰੀ ਉਹ ਫੈਲ ਰਹੀ ਆ, ਐਂਡ ਕਮਾਲ ਦੀ ਗੱਲ ਇਹ ਹੈ ਕਿ ਜਿਹੜੇ ਸਿੱਖ ਗੁਰਦੁਆਰੇ ਜਾ ਰਹੇ ਨੇ ਉਹ ਅਰਦਾਸ ਕਰ ਰਹੇ ਨੇ, ਸਰਬੱਤ ਦਾ ਭਲਾ ਮੰਗ ਰਹੇ ਨੇ ਕਿ ਕਰੋਨਾ ਕਾਲ ਜਿਹੜਾ ਫੈਲਿਆ ਹੋਇਆ ਕਿ ਸਰਬੱਤ ਦਾ ਭਲਾ ਅਸੀਂ ਮੰਗੀਏ ਤੇ ਕਿ ਇਹਦਾ ਛੁਟਕਾਰਾ ਹੋਵੇ, ਸਾਰਿਆਂ ਨੂੰ ਅਕਾਲ ਪੁਰਖ ਮੇਰਾ ਭਰੇ ਹੱਥ ਰੱਖੇ। ਐਂਡ ਉਹਦੇ ਦਰਮਿਆਨ ਦੇਖੋ ਵੈਸ਼ਿਆਨੇ ਇਹੋ ਜਿਹੇ ਬੰਦੇ ਆਉਂਦੇ ਨੇ ਤੇ ਉਹ ਹਮਲਾ ਕਰਦੇ ਨੇ, ਮਾਰਦੇ ਨੇ, ਅੰਨ੍ਹੇਵਾਹ ਗੋਲੀਆਂ ਚਲਾਉਂਦੇ ਨੇ, ਐਂਡ ਦੇ ਬੇਸਿਕਲੀ ਕਮਿਟ ਅ ਮੈਸੇਕਰ। ਤੇ ਸਾਡੀਆਂ ਵੀਰਾਂ, ਸਾਡੇ ਵੀਰ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਉਹ ਮਾਰੇ ਜਾਂਦੇ ਨੇ, ਸ਼ਹੀਦ ਕੀਤੇ ਜਾਂਦੇ ਨੇ। And we are getting these messages in the middle of the night। ਮੈਂ ਆਪਣੀ ਗੱਲ ਦੱਸ ਰਿਹਾ ਕਿ ਉਸ ਵੇਲੇ ਨਾ ਅਸੀਂ ਨਿਊਯਾਰਕ ਵਿੱਚ 30,000 ਬੰਦਿਆਂ ਪ੍ਰਾਣੀਆਂ ਦਾ ਲੰਗਰ ਵਰਤਾਇਆ ਸੀਗਾ। So it was a huge event because the New York government is reaching out to United Sikhs। ਸੋ ਲੇਟ ਤੱਕ ਅਸੀਂ ਜਾਗ ਰਹੇ ਹਾਂ ਤੇ ਮੈਨੂੰ ਮੈਸੇਜਸ ਆ ਰਹੀਆਂ ਨੇ। ਮੈਂ ਸੋਚਿਆ ਕਿ ਕੋਈ ਮੂਵੀ ਦੀ ਕਲਿਪਸ ਨੇ, ਕੋਈ ਮੂਵੀ ਦੇ ਕੋਈ ਬੰਦਾ ਕੋਈ ਭੇਜ ਰਿਹਾ ਸਾਨੂੰ, ਪਰ ਸਾਡੇ ਜਾਂ ਟੀਮ ਨੇ ਭੇਜੀ ਆ ਫਰੋਮ ਓਵਰਸੀਜ਼। And they say ਕਿ ਭਾਜੀ ਅਸੀਂ ਦੱਸ ਨਹੀਂ ਸਕਦੇ ਕੀ ਹੋਇਆ, ਸਾਡੇ ਗੁਰਦੁਆਰਾ ਸਾਹਿਬ ਤੇ ਹਮਲਾ ਹੋ ਗਿਆ ਨਾ। And so I remember myself, I couldn't, you know, ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕੀ ਹੋ ਰਿਹਾ। ਮੈਂ ਕਹਿੰਦੇ ਯਾਰ ਇਹ ਹੋ ਨਹੀਂ ਸਕਦਾ ਹੈ ਨਾ। ਤੇ ਜਦ ਉਹਨਾਂ ਨੇ ਨਹੀਂ ਕਿਹਾ ਕਿ ਨਹੀਂ ਇਹ ਵਾਕਈ ਇਹ ਘਟਨਾ ਵਾਪਰੀ ਆ, so then we recognize that right away ਕਿ ਸਾਨੂੰ ਕੁਛ ਨਾ ਕੁਛ ਕਰਨਾ ਹੀ ਪੈਣਾ। ਅਸੀਂ ਕਿਸੇ ਤੋਂ ਇਜਾਜ਼ਤ ਨਹੀਂ ਲੈਣੀ, ਅਸੀਂ ਕਿਸੇ ਤੋਂ ਕਿਸੇ ਨੂੰ ਕਿਸੇ ਨੂੰ ਪੁੱਛਣਾ ਨਹੀਂ ਕਿ ਯਾਰ ਅਸੀਂ ਕਰੀਏ ਨਾ ਕਰੀਏ। ਹੁਣ ਜੇ ਅਸੀਂ ਦੇਖਦੇ ਕਿ ਸਾਡੇ ਵੀਰਾਂ ਤੇ ਸਾਡੇ ਭੈਣਾਂ ਦਾ ਇਹੋ ਜਿਹਾ ਹਮਲਾ ਹੋਇਆ ਆ, ਤਾਂ ਫਿਰ ਜਿਵੇਂ ਅਸੀਂ ਆਪ ਕਰੀਏ ਭੈਣ ਜੀ, ਜਿਵੇਂ for example my brother was attacked, my sister was attacked, my father was attacked, I wouldn't go seeking around permission ਕਿ ਯਾਰ ਮੈਂ ਉਹਦੀ ਮਦਦ ਕਰਾਂ, ਮੈਂ ਕਿਵੇਂ ਕਰਾਂ, ਮੈਂ ਜਾਵਾਂ। ਸੋ ਅਸੀਂ ਉਸੇ ਵੇਲੇ ਇਹ ਫੈਸਲਾ ਕੀਤਾ ਤੇ ਕਾਫੀ ਸੰਗਤ ਦੇ ਸਹਿਯੋਗ ਦੇ ਨਾਲ, ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਤੇ ਗੁਰੂ ਦੇ ਆਸਰੇ ਦੇ ਨਾਲ ਤੇ ਸਾਡੇ ਸੇਵਾਦਾਰਾਂ ਨੇ ਉਸੇ ਵੇਲੇ ਕਿਹਾ ਕਿ ਅਸੀਂ ਜੀ ਮਤਲਬ ਇਹ ਕਰਨਾ ਚਾਹ ਰਹੇ ਹਾਂ। So we got resources ready to be sent and to be taken care of in Afghanistan itself। So ਸਰ ਨੇ ਇਹੀ ਕਿਹਾ ਕਿ ਯਾਰ ਅਫਗਾਨਿਸਤਾਨ ਇਹੋ ਜਿਹਾ ਮੁਲਕ ਆ ਜਿੱਥੇ ਸਹਾਇਤਾ ਨਹੀਂ ਪਹੁੰਚਾਈ ਸਕਦੀ, ਉੱਥੇ ਤਾਂ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। But again, United Sikhs is a global 911 for the Sikh community। So we've worked globally all across the world in many, many nations, dozens and dozens of countries। So ਸਾਡਾ ਤਜਰਬਾ ਵੀ ਹੈ, ਸਾਡੇ ਸੇਵਾਦਾਰ ਵੀ ਨੇ। So we were able to right away within days get assist those who were killed, ਜਿਹੜੇ ਸ਼ਹੀਦ ਕੀਤੇ ਗਏ ਸੀ, assist those who were injured। ਤੇ ਨਾਲ ਦੀ ਨਾਲ ਭੈਣ ਜੀ ਅਸੀਂ ਕੀ ਕੀਤਾ ਕਿ ਜਿਹੜੇ ਕਰੋਨਾ ਦੇ ਜਦ ਕਰੋਨਾ ਚੱਲ ਹੀ ਰਿਹਾ ਆ, ਦੁਕਾਨਾਂ ਬੰਦ ਨੇ, ਸਾਰੇ ਘਰਾਂ 'ਚ ਬੈਠੇ ਨੇ, ਗੁਰਦੁਆਰੇ 'ਚ ਸ਼ਰਨ ਲੈ ਰਹੇ ਨੇ। 636 636 ਸਾਡੇ ਸਿੱਖ ਭੈਣ ਭਰਾ, ਸਾਡੇ ਹਿੰਦੂ ਭੈਣ ਭਰਾ ਸ਼ਰਨ ਲੈ ਰਹੇ ਸੀਗੇ ਜਾਂ ਉਸ ਵੇਲੇ ਅਫਗਾਨਿਸਤਾਨ ਵਿੱਚ ਵਸ ਰਹੇ ਸੀਗੇ। I'm talking about 2020।
Yeah. Each one of them was assisted with monetary assistance. Each one of them. So 636, all of them were assisted. ਇਹਨੇ ਸਾਡੇ ਸੇਵਾਦਾਰਾਂ ਨੇ, ਤੁਸੀਂ ਅੰਦਾਜ਼ਾ ਲਾਓ ਕਿ ਆਪਣੇ ਜਲਾਲਾਬਾਦ ਹੋ ਗਿਆ, ਕਾਬਲ ਹੋ ਗਿਆ, ਆਪਣੇ ਗਜ਼ਨੀ ਹੋ ਗਿਆ, ਇਹ ਸ਼ਹਿਰਾਂ ਦੇ ਵਿੱਚ ਜਾ ਕੇ ਇੱਕ ਇੱਕ ਪਰਿਵਾਰ ਦੇ ਨਾਲ ਰਾਬਤਾ ਰੱਖ ਕੇ ਉਹਨਾਂ ਦੀ ਸਹਾਇਤਾ ਕੀਤੀ। ਇਹ ਕਿੰਨੇ ਸੌਖੇ ਹੁੰਦੇ ਨੇ ਗੱਲਾਂ ਕਰਨੀਆਂ ਕਿ ਇੱਕ ਮੁਲਕ ਦੇ ਵਿੱਚ ਤੁਸੀਂ ਇੱਕ ਬੰਦੇ ਦੀ ਇੱਕ ਬੰਦੇ ਸ਼ਨਾਰਤੀ ਕਰਕੇ ਉਹਦੀ ਫਿਰ ਘਰ ਜਾ ਕੇ ਉਹਦੀ ਫਿਰ ਮਦਦ ਕਰਨੀ personally. You can just imagine the dedication and the time it took. So when this is ongoing, we recognize that ਦੇਖੋ ਸਾਨੂੰ ਦੱਸਿਆ ਜਾ ਰਿਹਾ ਕਿ ਅਸੀਂ ਇਸ ਮੁਲਕ ਵਿੱਚ ਮਹਿਫੂਜ਼ ਨਹੀਂ ਮਹਿਸੂਸ ਕਰ ਰਹੇ, ਤੇ ਸਰਕਾਰ ਨਾਲ ਵੀ ਚਲੋ ਸਾਡੀ ਸਾਂਝ ਪੈਂਦੀ ਆ, ਵੱਖਰੇ ਵੱਖਰੇ ਮੁਲਕਾਂ ਨਾਲ ਸਾਡੀ ਸਾਂਝ ਪੈਂਦੀ ਆ। ਅਸੀਂ 400 ਦੇ ਲਗਭਗ ਪਾਸਪੋਰਟ ਤਿਆਰ ਕਰਦੇ ਹਾਂ। So many of those ਇੰਡੀਵਿਜੂਅਲਸ ਜਿਹੜੇ ਸਿੱਖ ਨੇ ਜਾਂ ਹਿੰਦੂ ਨੇ ਵਸ ਰਹੇ ਨੇ ਅਫਗਾਨਿਸਤਾਨ ਵਿੱਚ, ਉਹ ਫਿਰ ਦਿੱਲੀ ਚਲੇ ਜਾਂਦੇ ਨੇ, ਰਵਾਨਾ ਹੋ ਜਾਂਦੇ ਨੇ। ਪਰ ਭੈਣ ਜੀ ਸਾਡਾ ਤਜਰਬਾ ਇਹ ਕਹਿੰਦਾ ਆ ਕਿ imagine this, like when you're making a move, you plan it out, right? ਤੁਸੀਂ ਸਾਰੇ ਤੁਸੀਂ ਸਮਾਨ ਆਪਣੇ ਡੱਬਿਆਂ 'ਚ ਪਾਉਂਦੇ ਹੋ, ਤੁਸੀਂ ਗੱਡੀਆਂ ਲਿਆਉਂਦੇ ਹੋ, ਬੰਦਿਆਂ ਨੂੰ ਬੁਲਾਉਂਦੇ ਹੋ, ਆਪਣੇ ਯਾਰਾਂ ਦੋਸਤਾਂ ਨੂੰ ਦੱਸਦੇ ਹੋ, ਸਮਝਾਉਂਦੇ ਹੋ, ਕਈ ਵਾਰ ਇੱਕ ਇਕੱਠ ਵੀ ਕਰਦੇ ਹੋ। ਪਰ ਜਦ ਤੁਹਾਨੂੰ ਖੜੇ ਪੈਰ ਬੰਬ ਉੱਪਰ ਚੱਲ ਰਹੇ ਨੇ, ਗੋਲੀਆਂ ਦੇ ਮੀਂਹ ਵਰਸ ਰਹੇ ਨੇ, ਤੁਹਾਡੇ ਕੋਲ ਇਹੋ ਜਿਹੀ ਚੀਜ਼ਾਂ ਕਰਨ ਦਾ ਸਮਾਂ ਨਹੀਂ ਹੁੰਦਾ। ਜਿਹੜਾ ਵੀ ਕੁਝ ਤੁਹਾਡੇ ਹੱਥ 'ਚ ਆ ਜਾਂਦਾ ਨਾ, ਤੁਹਾਡੇ ਥੈਲੇ ਆ ਜਾਂਦੇ ਨੇ, ਟੈਚੀ ਆਏ, ਤੁਸੀਂ ਉਹ ਭਰ ਕੇ ਤੁਸੀਂ ਨਿਕਲਣ ਦੀ ਕੋਸ਼ਿਸ਼ ਕਰਦੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਮੇਰੇ ਬੱਚਿਆਂ ਦੀ ਜਾਨ ਖਤਰੇ 'ਚ ਆ, ਮੈਂ ਇੱਥੋਂ ਕਿਹੜੇ ਤਰੀਕੇ ਨਾਲ ਨਿਕਲਾਂ। ਸੋ ਉਸ ਮਾਹੌਲ ਦੇ ਵਿੱਚ ਜਿਹੜੇ ਸਾਡੇ ਪਰਿਵਾਰ ਜਾਂਦੇ ਨੇ ਦਿੱਲੀ ਦੇ ਵਿੱਚ, ਉਹਨਾਂ ਨੂੰ ਉੱਥੇ ਥੋੜ੍ਹਾ ਕਿ ਤੁਸੀਂ ਦਿੱਲੀ ਆ ਗਈ, ਚਲੋ ਠੀਕ ਆ, ਫਤਿਹ ਬੁਲਾ ਕੇ ਛੱਡ ਦਿਓ। ਸੋ ਸਾਡੀ ਉੱਥੇ Afghan ਡੈਸਕ ਖੋਲੀ ਜਾਂਦੀ ਆ, because we're UN affiliated, so we know how refugees and the system works. You know, when the migration of people occurs, ਕਿ ਕਿਹੜੇ ਹਿਸਾਬ ਨਾਲ ਤੁਹਾਡੇ ਕਿਹੜੇ ਤਰੀਕੇ ਚਾਹੀਦੇ ਨੇ। ਸੋ ਸਾਡੀ Afghan ਡੈਸਕ ਖੋਲੀ ਜਾਂਦੀ ਆ। ਉੱਥੇ ਸਾਡੇ ਸੋਸ਼ਲ ਵਰਕਰਸ ਜਿਨ੍ਹਾਂ ਨੇ ਖੁਦ ਮੈਡੀਕਲ ਦਾ ਤਜਰਬਾ ਹੈ, ਉਹਨਾਂ ਦਾ, ਜਿਹੜੇ ਖੁਦ ਯੂਨਾਈਟਿਡ ਨੇਸ਼ਨ ਨਾਲ ਖੁਦ ਕੰਮ ਕਰ ਚੁੱਕੇ ਨੇ, ਸਾਡੇ ਸੇਵਾਦਾਰ ਉਹ ਸ਼ੁਰੂ ਕਰਦੇ ਨੇ, ਕੰਮ ਕਰਦੇ ਨੇ। ਸਾਰੇ ਪਰਿਵਾਰਾਂ ਦੀ ਡਾਕੂਮੈਂਟੇਸ਼ਨ ਹੋਵੇ, ਸਹਾਇਤਾ ਹੋਵੇ, ਉਹਨਾਂ ਦੀ ਕਿਰਾਇਆ ਹੋਵੇ, ਉਹਨਾਂ ਨੂੰ ਤੁਸੀਂ ਕਹਿ ਸਕਦੇ ਰੁਜ਼ਗਾਰ ਦਿਵਾਉਣਾ ਹੋਵੇ, ਉਹਨਾਂ ਦੀ ਟ੍ਰੇਨਿੰਗ ਕਰਨੀ ਹੋਵੇ, ਬੱਚਿਆਂ ਦੀ ਪੜ੍ਹਾਈ ਹੋਵੇ, ਮੈਡੀਕਲ ਸਹੂਲਤਾਂ ਹੋਣ। ਸੈਂਕੜੀਆਂ ਸਾਡੀਆਂ ਭੈਣਾਂ ਜਿਹੜੀ ਗਰਭਵਤੀ ਸਨ, ਹੂ ਆਰ ਪ੍ਰੈਗਨੈਂਟ, ਉਹਨਾਂ ਦੇ ਡਿਲੀਵਰੀਜ਼ ਕਰਾਈਆਂ ਗਈਆਂ। ਸਾਡੇ ਜਿਹੜੇ ਇੱਕ ਸਾਡਾ ਬੱਚਾ ਹਰਸਿਮਰਨ ਸਿੰਘ, ਜਿਹੜੇ 4-5 ਸਾਲਾਂ ਦਾ ਆ, ਉਹਨੂੰ ਨਮੋਨੀਆ ਹੋ ਜਾਂਦਾ ਆ। ਐਮਰਜੈਂਸੀ ਤੌਰ ਤੇ ਉਹਨਾਂ ਦੀ ਤੁਸੀਂ ਕਹਿ ਸਕਦੇ ਹੋ ਸਰਜਰੀ ਕੀਤੀ ਜਾਂਦੀ ਆ, ਮੈਡੀਕਲ ਸਹੂਲਤਾਂ ਕਰਵਾਈ ਜਾਂਦੀਆਂ ਨੇ, ਜਿਨ੍ਹਾਂ ਦੇ ਕਿਰਾਏ, ਜਿਨ੍ਹਾਂ ਦਾ ਤੁਸੀਂ ਕਹਿ ਸਕਦੇ ਖਰਚਾ ਲੱਖਾਂ ਰੁਪਏ ਆ। ਪਰ because our organization has contacts with the hospitals, with the governments, with institutions within the state, ਉਹ ਜਿਹੜੇ ਖਰਚੇ ਨੇ 10% ਰਹਿ ਜਾਂਦੇ ਨੇ, and we're able to take care of those expenses, ਕਿਉਂਕਿ ਇਹ ਪਰਿਵਾਰ ਥੋੜ੍ਹਾ, ਇਹ ਤਾਂ ਵਿਚਾਰੇ ਸਾਰਾ ਕੁਝ ਛੱਡ ਕੇ ਆਏ ਹੁੰਦੇ ਨੇ। But ਨਾਲ ਦੀ ਨਾਲ, you know, we recognize that this is a temporary perhaps stop. ਕਿਉਂਕਿ ਮੁੱਖ ਦੀ ਗੱਲ ਹੈ ਕਿ we want to get them a refugee status, ਹੈ ਨਾ, ਕਿ ਕਿਸੇ ਮੁਲਕ ਦੇ ਵਿੱਚ ਜਿੱਥੇ ਉਹ ਖੁਦ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣਾ ਰੁਜ਼ਗਾਰ ਕਰ ਸਕਣ ਤੇ ਆਪਣੇ ਪਰਿਵਾਰਾਂ ਨੂੰ ਫਿਰ ਪਾਲ ਸਕਣ, ਖੁਸ਼ ਹੋ ਕੇ, ਬਿਨਾਂ ਕਿਸੇ ਖੌਫ ਦੇ ਵਿੱਚੋਂ। Because in India, unfortunately, the status was as such that ਉਹਨਾਂ ਨੂੰ ਨਾ they weren't given full citizenship rights, and that's because of there's many factors. ਕਈ ਕਾਰਨ ਹੁੰਦੇ ਨੇ ਉਹਦੇ ਵਿੱਚ। I don't think we have time to go into that, but because they're a refugee temporarily who's just basically fleeing a nation. So it takes a lot of time, and there's a lot of other intricacies involved, including a lot of legalities. So ਇਹ ਕਾਰਜ ਚੱਲਦੇ ਰਹਿੰਦੇ ਨੇ। ਫਿਰ ਤਾਲਿਬਾਨ ਦਾ ਬੜੀ ਰਫ਼ਤਾਰ ਦੇ ਵਿੱਚ, ਬੜੀ ਤੇਜ਼ੀ ਦੇ ਨਾਲ ਕੁਝ ਦਿਨਾਂ 'ਚ ਹੀ ਕਬਜ਼ਾ ਹੋ ਜਾਂਦਾ ਅਫਗਾਨਿਸਤਾਨ ਤੇ। ਪੂਰੀ ਦੁਨੀਆ ਦੇਖਦੀ ਰਹਿੰਦੀ ਆ, WhatsApp ਤੇ ਮੈਸੇਜਸ ਜਾਂਦੇ ਨੇ। So I like to say ਕਿ ਜਦ ਅਸੀਂ ਗੱਲਬਾਤ ਮੇਰੇ ਯਾਰਾਂ ਦੋਸਤਾਂ ਨਾਲ ਕਰਦੇ ਹਾਂ, ਉਹ ਕਹਿੰਦੇ ਨੇ, ਯਾਰ ਅਸੀਂ ਤਾਂ WhatsApp ਕਰਦੇ ਹੁੰਦੇ ਹਾਂ ਤੇ ਤੁਸੀਂ ਉੱਥੇ ਪਹੁੰਚੇ ਹੁੰਦੇ ਹੋ। ਕਿ ਯੂਨੀਵਰਸਿਟੀ ਦੀ ਗੱਲ ਕਰਦੇ, ਅਸੀਂ ਤਾਂ WhatsApp ਤੇ ਇੱਕ ਦੂਜੇ ਨੂੰ ਮੈਸੇਜ, ਯਾਰ ਇਹ ਹੋ ਗਿਆ, ਇੱਥੇ ਦੇਖੋ ਕੀ ਹੋ ਗਿਆ, ਤੇ ਤੁਹਾਡੀ ਟੀਮ ਤਾਂ ਉੱਥੇ ਪਹੁੰਚੀ ਹੁੰਦੀ ਆ ਤੇ ਅਸੀਂ WhatsApp ਤੇ ਰਹਿੰਦੇ ਹਾਂ। ਸੋ ਉਸੇ ਵੇਲੇ ਸਾਨੂੰ ਮਹਿਸੂਸ ਹੋਇਆ ਕਿ ਦੇਖੋ ਇਹ ਇੱਕ ਹੋਰ it took another turn, ਹੈ ਨਾ। ਹੁਣ ਇੱਕ ਮਾਹੌਲ ਮਤਲਬ ਗਰਮਾ ਗਿਆ ਆ, ਤੇ ਪਰਿਵਾਰਾਂ ਨੂੰ ਉਸੇ ਵੇਲੇ ਆਪਣੇ ਗੁਰਵਿੰਦਰ ਸਿੰਘ ਜੀ ਆਪਣੇ ਆਸਟ੍ਰੇਲੀਆ ਤੋਂ, ਉਹਨਾਂ ਨੇ ਬੜੀ ਤਕੜੀ ਲੀਡ ਲਈ ਆ ਇਸ ਕਾਰਜ ਵਿੱਚ ਕਿ ਉੱਥੇ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਇੱਕ ਮੋਦੀਖਾਨਾ ਖੋਲਿਆ ਜਾਂਦਾ ਆ, ਇੱਕ ਦਵਾਖਾਨਾ ਖੋਲਿਆ ਜਾਂਦਾ ਆ, ਕਿਉਂਕਿ ਸਾਨੂੰ ਇਹ ਮਹਿਸੂਸ ਆ ਕਿ ਉੱਥੇ ਪਰਿਵਾਰ ਜਿਹੜੇ ਗੁਰਦੁਆਰਾ ਸਾਹਿਬ ਸ਼ਰਨ ਲੈ ਰਹੇ ਨੇ, ਉਹਨਾਂ ਦੀ ਆਵਾਜਾਈ ਕਾਫੀ ਹੱਦ ਤੱਕ ਘਟਾਈ ਜਾਂਦੀ ਆ।
they're not able to travel as freely as they used to or as they would. And we cannot just say the Taliban, because Taliban is a ruling party, but there's so many factions. Daesh hai, ISIS hai, there's multiple factions within the government. Te kaun kede paase khada, kaun kinu ਤੁਸੀਂ ਕਹਿ ਸਕਦੇ ਹੋ ਸਲਾਮਾ ਕਰ ਰਿਹਾ ਆ ਜਾਂ ਕਿਹੜੇ ਅਧੀਨ ਹੈਗਾ, they don't even know that whose allegiance is to who. ਤੇ ਫਿਰ ਕੀ ਹੋਇਆ ਭੈਣ ਜੀ, ਵਾਹਿਗੁਰੂ ਦੀ ਮਿਹਰ ਦੇ ਨਾਲ our legal team is working behind the scenes. ਕਈ ਵਾਰ ਨਾ there's a famous saying that the work that you do that is shown in the day is done at night, right? ਕਿ ਤੁਸੀਂ ਜਿਹੜੀ ਮਿਹਨਤ ਮਸ਼ੱਕਤ ਕਰਦੇ ਹੋ ਉਹ ਤੁਹਾਨੂੰ ਤੁਸੀਂ ਰਾਤੀ ਕਰਦੇ ਹੋ, ਤਾਂ ਜਿਹੜੇ ਦਿਨ ਦਿਹਾੜੇ ਜਿਹੜੇ ਲੋਕਾਂ ਨੂੰ ਦੇਖਣ ਦਾ ਮੌਕਾ ਮਿਲਦਾ ਆ ਕਿ ਯਾਰ ਤਾਂ ਬੜਾ ਤਕੜਾ ਕਲਾਕਾਰ ਆ ਜਾਂ ਬੜਾ ਤਕੜਾ ਖਿਡਾਰੀ ਆ, ਉਹਦੇ ਲਈ ਕਸਰਤ ਕਰਨੀ ਪੈਂਦੀ ਆ, ਉਹਦੇ ਲਈ ਰਿਆਜ਼ ਕਰਨਾ ਪੈਂਦਾ ਆ. ਸੋ ਜਿਹੜੀ ਅਸੀਂ ਹੁਣ ਕੱਲ ਦੇਖ ਰਹੇ ਇਨ ਦ ਡੇ ਕਿ ਆਪਣੇ ਵੀਰਾਂ ਨੂੰ ਮੌਕਾ ਮਿਲਿਆ ਮੈਕਸੀਕੋ ਜਾਣ ਦਾ, ਸ਼ਰਨਾਰਥੀ ਬਣੇ, ਉਹਨਾਂ ਨੂੰ ਰਾਜਸੀ ਸ਼ਰਨ ਮਿਲੀ, ਇਹ ਤਾਂ ਹੋਇਆ ਕਿਉਂਕਿ ਸਾਡੀ ਲੀਗਲ ਟੀਮ ਨੇ ਦਿਨ ਰਾਤ ਇੱਕ ਕਰਕੇ ਕਈ ਸਾਲ ਹੋ ਗਏ ਵੱਖ-ਵੱਖ ਮੁਲਕਾਂ ਦੇ ਨਾਲ ਆਪਣੇ ਸਾਂਝ ਪਾਉਣੀ, ਕਾਗਜ਼ੀ ਕਾਰਵਾਈ ਕਰਨੀ, ਮੰਗਾਂ ਕਰਨੀਆਂ, ਦਲੀਲਾਂ ਕਰਨੀਆਂ, ਤੇ ਉਹਦੇ ਬਦੌਲਤ ਵਾਹਿਗੁਰੂ ਦੀ ਮਿਹਰ ਦੇ ਨਾਲ ਤੇ ਸਾਡੇ ਤੁਸੀਂ ਕਹਿ ਸਕਦੇ ਹੋ ਦਾਨੀ ਸੱਜਣਾ ਦੇ ਯਕੀਨ ਦੇ ਨਾਲ ਤੇ ਸਾਡੇ ਸੇਵਾਦਾਰਾਂ ਦੀ ਧੜੱਲੇਦਾਰੀ ਦੇ ਨਾਲ ਜਿਹੜੇ ਬੇਖੌਫ ਹੋ ਕੇ ਨਿੱਤਰਦੇ ਨੇ, 141 ਜਾਣਿਆਂ ਦਾ ਤੁਸੀਂ ਕਹਿ ਸਕਦੇ ਲਿਖਤੀ ਰੂਪ ਵਿੱਚ ਆਪਣੀ ਰਾਜਸੀ ਸ਼ਰਨ ਮਿਲੀ ਇਨ ਮੈਕਸੀਕੋ, and we were able to do the pilot program, and ਤੁਸੀਂ ਅੰਦਾਜ਼ਾ ਲਾ ਲਓ ਕਿ ਦਿੱਲੀ ਤੋਂ ਦੁਬਈ ਤੱਕ, ਬਾਰਸਲੋਨਾ ਤੱਕ, and then to Mexico City, Mexican officials, foreign embassy ਦੇ ਹਰ ਮੋੜ ਤੇ ਉਹਨਾਂ ਨੂੰ ਰਿਸੀਵ ਕਰ ਰਹੇ ਨੇ, ਹਰ ਮੋੜ ਤੇ ਉਹ ਦੇਖ ਰਹੇ ਨੇ ਕਿ ਸਭ ਕੁਝ ਠੀਕ ਆ, ਕਿ ਤੁਹਾਨੂੰ ਕੋਈ ਤਕਲੀਫ ਤਾਂ ਨਹੀਂ, ਤੁਹਾਨੂੰ ਕੋਈ ਤੰਗੀ ਤਾਂ ਨਹੀਂ, ਤੇ ਮੁੱਕਦੀ ਗੱਲ ਉਹ ਪਹੁੰਚਦੇ ਨੇ ਮੈਕਸੀਕੋ ਸਿਟੀ, ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਦੇ ਨੇ, ਤੇ ਉੱਥੇ ਹੁਣ ਆਪਣੀ ਜ਼ਿੰਦਗੀ ਉਹਨਾਂ ਨੇ, ਤਲਵਿੰਦਰ ਸਿੰਘ ਉਹਨਾਂ ਨੇ, ਰਾਮ ਸਿੰਘ ਉਹਨਾਂ ਨੇ ਸ਼ੁਰੂ ਕਰਨੀ ਆ, ਤੇ ਨਾਲ ਦੀ ਨਾਲ ਹੋਰ ਪਰਿਵਾਰ ਵੀ ਜਿਹੜੇ ਹੈਗੇ ਨੇ ਉਹ ਤਿਆਰ ਨੇ ਆਉਣ ਲਈ. ਪਰ ਇਹ ਭੈਣ ਜੀ ਇੱਕ ਬੜੀ ਲੰਬੀ ਦਾਸਤਾਨ ਆ ਜਿਹੜੀ ਮੈਂ ਸ਼ਾਇਦ ਕੁਝ ਮਿੰਟਾਂ 'ਚ ਬਿਆਨ ਕੀਤੀ ਆ, ਪਰ ਇਹਦੇ ਵਿੱਚ ਦਰਜਨਾਂ ਸੇਵਾਦਾਰ ਨੇ, ਸਾਡੀਆਂ ਭੈਣਾਂ ਨੇ, ਸਾਡੇ ਵੀਰ ਨੇ, ਜਿਨ੍ਹਾਂ ਨੇ, ਮੈਂ ਤੁਹਾਨੂੰ ਅੰਦਾਜ਼ਾ ਨਹੀਂ ਦੇ ਸਕਦਾ ਜਾਂ ਦੱਸ ਸਕਦਾ ਕਿ ਆਪਣੀ ਕਈ ਵਾਰ ਅਸੀਂ ਸੁਣਦੇ ਹੁੰਦੇ ਹਾਂ ਕਿ ਤੁਸੀਂ ਆਪਣਾ ਆਪ ਗਵਾ ਕੇ ਕਿਸੇ ਲਈ ਕੁਛ ਕਰਦੇ ਹੋ, ਪਰ ਬਿਨਾਂ ਕਿਸੇ ਲਾਲਸਾ ਵੱਲੋਂ, ਬਿਨਾਂ ਕਿਸੇ ਤਨਖਾਹ ਵੱਲੋਂ, ਬਿਨਾਂ ਕਿਸੇ ਹੋਰ ਚੀਜ਼, ਕੋਈ ਐਨੀ ਮਟੀਰੀਅਲਿਸਟਿਕ ਗੇਨ, ਸਿਰਫ ਇਹ ਕਿ ਅਸੀਂ ਆਪਣੇ ਗੁਰੂ ਦਾ ਫਰਜ਼ ਜਿਹੜੇ ਅਸੀਂ, ਜਾਂ ਆਪਣਾ ਫਰਜ਼ ਜਿਹੜੇ ਗੁਰੂ ਦੀ ਬਖਸ਼ਿਸ਼ ਲੈ ਕੇ ਅਸੀਂ ਆਪਣਾ ਫਰਜ਼ ਅਦਾ ਕਰ ਰਹੇ ਹਾਂ, ਕਿਉਂਕਿ ਗੁਰੂ ਨੇ ਸਾਨੂੰ ਬਖਸ਼ਿਆ ਕਿ ਅਸੀਂ ਸਿੱਖ ਪੰਥ ਵਿੱਚ ਜੰਮੇ ਹਾਂ, ਤੇ ਇਟਸ ਸੱਚ ਅ ਬਲੈਸਿੰਗ ਕਿ ਗੁਰੂ ਨੂੰ ਰਹਿਮ ਕੀਤੀ ਸਾਡੇ ਤੇ ਕਿਸੇ ਕੁਝ ਕਰ ਸਕੇ. ਐਂਡ ਇਹੋ ਜਿਹੇ ਸੇਵਾਦਾਰ ਜਦ ਹੁੰਦੇ ਨੇ ਤਾਂ ਇਹੋ ਜਿਹੇ ਇਤਿਹਾਸਕ ਦਿਨ ਵੀ ਸਾਨੂੰ ਮਨਾਉਣ ਨੂੰ ਮਿਲਦੇ ਨੇ. ਸੋ ਅਸੀਂ ਤੇ ਐਂਡ ਆਫ ਕੋਰਸ ਐਵਰੀਬਾਡੀ ਹੂ ਸਪੋਰਟਿੰਗ ਅਸ ਭੈਣ ਜੀ, ਲਾਈਕ ਤੁਸੀਂ brothers and sisters on social media, ਦੇਖੋ social media ਹੁੰਦਾ ਆ ਤਾਂ ਕਿਸੇ ਨੂੰ ਪਤਾ ਲੱਗਦਾ ਕੀ ਹੋ ਰਿਹਾ ਆ, ਐਂਪਲੀਫਿਕੇਸ਼ਨ ਹੁੰਦੀ ਆ, ਸੰਗਤ ਜਾਗਰ ਹੁੰਦੀ ਆ, right? So it's a team effort and we're very blessed to be able to be involved in such a project. Thank you so much. ਬਹੁਤ ਧੰਨਵਾਦ ਤੁਹਾਡਾ ਇੰਨਾ ਚੰਗੀ ਤਰ੍ਹਾਂ ਸਾਰਿਆਂ ਨੂੰ ਦੱਸਣ ਲੱਗੀ ਕਿ ਪੂਰੀ ਜਰਨੀ ਜੋ ਹੈਗੀ ਹੈ ਅਫਗਾਨ ਸਿੱਖਸ ਨਾਲ, ਜੋ ਤੁਸੀਂ ਸਾਰੇ ਯੂਨਾਈਟਿਡ ਸਿੱਖ ਜੋ ਕੰਮ ਕਰਦਾ ਪਿਆ ਹੈ, ਇੰਨੀ ਸੋਹਣੀ ਤਰ੍ਹਾਂ ਤੁਸੀਂ ਦੱਸੀ, ਧੰਨਵਾਦ ਉਹਦਾ. ਤੇ ਗੁਰਵਿੰਦਰ ਜੀ ਤੁਸੀਂ ਜੇ ਕੁਝ ਐਡ ਕਰ ਸਕੋ ਇਹਦੇ ਤੇ ਕਿ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਤੁਸੀਂ ਬੜੇ ਇੰਸਟਰੂਮੈਂਟਲ ਸੀ in of course setting up the medical camps and a lot of more support for the Afghans there jad eh pura Taliban da hoya. Tusi as when you were trying to put all of those together, tusi ki how was your journey in contributing, and tusi ki kedi cheezein sab se zyada obstacles face kitte and how did you actually overcome them, and then we will talk about the really good thing जो आज सारी जगह ते सर्कुलेट हो रहा है, जो प्रेस रिलीज भी आज साड़ी आई है, और अदे बाद होर गल करांगे. जी मनमीत जी, सब तो पहले ते यूनाइटेड सिक्स ने जो उत्थे कार्ज अज तो नहीं पिछले लंबे समय तो अफगानिस्तान दे विच, पाकिस्तान दे विच जिहड़ा पिशौरी एरिया है उत्थे जिहड़ी यूनाइटेड सिक्स ਦੀਆਂ टीम्स पहले तो सेवावां कर रही ने,
ਪਿਛਲੇ 20 ਸਾਲਾਂ ਦੇ ਕਰੀਬ। ਤੇ ਉਸ ਚੀਜ਼ ਨੂੰ ਮੈਂ ਪਰਸਨਲੀ ਕਹਾਂ ਜਾਂ ਸਾਡੀ ਪੂਰੀ ਟੀਮ ਨੇ ਕਹਾਂ, ਇਹਨੂੰ ਐਜ਼ ਅ ਚੈਲੰਜ ਲਿੱਤਾ ਕਿ ਬਈ ਅਫਗਾਨਿਸਤਾਨ ਦੇ ਵਿੱਚ ਕੋਈ ਵੀ ਜਿਹੜੀ ਸਿੱਖ ਆਰਗੇਨਾਈਜੇਸ਼ਨ ਹੈ ਉੱਥੇ ਜਾ ਕੇ ਹੈਲਪ ਨਹੀਂ ਕਰ ਰਹੀ ਵੈਨ ਆਰ ਬ੍ਰਦਰਸ ਐਂਡ ਸਿਸਟਰਸ ਆਰ ਇਨ ਨੀਡ। ਤੇ ਉਸ ਚੀਜ਼ ਨੂੰ ਅਸੀਂ ਐਜ਼ ਅ ਚੈਲੰਜ ਲਿੱਤਾ। ਸਾਡੇ ਜਿਹੜੇ ਪੁਰਾਣੇ ਕੰਟੈਕਟ ਸੀ ਸਾਰੇ, ਜਿਹੜੇ ਮੈਂ ਕਹਿ ਸਕਦਾ ਕਿ ਜਿਹੜੇ ਬਿਲਕੁਲ ਡੀਐਕਟੀਵੇਟਿਡ ਸੀ, ਸਾਰਿਆਂ ਨੂੰ ਰਾਤੋਂ ਰਾਤ ਫੋਨਸ ਐਂਡ ਮੈਸੇजेस ਐਂਡ ਈਮੇਲਸ ਵਟਐਵਰ ਵੀ ਕੈਨ ਡੂ, ਉਹਨਾਂ ਨੂੰ ਕੰਟੈਕਟ ਕੀਤਾ। ਉੱਥੇ ਅਸੀਂ ਸਭ ਤੋਂ ਪਹਿਲੇ ਜਿਹੜੀ ਨੀਡ ਆ, ਕਿਉਂਕਿ ਬਾਹਰ ਸਾਰਾ ਤਾਲਿਬਾਨ ਦਾ ਕੰਟਰੋਲ ਹੋਣ ਕਰਕੇ ਜਿਹੜੇ ਸੀ ਉਹ ਕਾਬੁਲ ਦੇ ਅੰਦਰ ਜਿਹੜਾ ਗੁਰਦੁਆਰਾ ਕਰਤੇ ਪ੍ਰਮਾਨ ਆ, ਉੱਥੇ ਸਾਰੇ ਇਕੱਠੇ ਹੋ ਗਏ ਇੱਕ ਜਗ੍ਹਾ ਤੇ। ਯੂ ਨੋ when you in danger you just stay together, you know। ਤੇ ਹੁਣ ਉੱਥੇ ਉਹਨਾਂ ਦੇ ਕੋਲ ਜਿਹੜਾ ਆ ਗਰੋਸਰੀਜ਼ ਐਂਡ ਰਾਸ਼ਨ ਉਹ ਬੜਾ ਲਿਮਿਟਡ ਹੈ ਨਾ, ਬਿਕਾਜ਼ ਦੇ ਆਰ ਨਾਟ ਐਕਸਪੈਕਟਿੰਗ ਥਿੰਗਸ। ਤੇ ਫਿਰ ਉੱਥੇ ਅਸੀਂ ਸਭ ਤੋਂ ਪਹਿਲੇ ਜਿਹੜਾ ਗੁਰੂ ਨਾਨਕ ਮੋਦੀ ਖਾਨਾ, ਜਿਸ ਨੇ ਦੱਸਿਆ ਕਿ ਸਭ ਤੋਂ ਪਹਿਲੇ ਉਹਨਾਂ ਦੀਆਂ ਫੂਡ ਬੇਸਿਕ ਨੈਸੈਸਿਟੀਜ਼, ਮੈਡੀਕੇਸ਼ਨਸ, ਬੱਚੇ ਵੀ ਨੇ ਉੱਥੇ, ਉਹਨਾਂ ਦੇ ਨਾਲ ਬਜ਼ੁਰਗ ਵੀ ਨੇ, ਉਹਨਾਂ ਦੇ ਕੋਲ ਈਵਨ ਆਮ ਬੰਦੇ ਵੀ ਜਿਹੜੇ ਉਹ ਕੰਮ ਨਹੀਂ ਕਰ ਸਕਦੇ ਉੱਥੋਂ ਬਾਹਰ ਜਾ ਕੇ। if I give you the background, like ਉੱਥੇ ਇੰਨੀ ਜਿਹੜੀ ਪ੍ਰੋਬਲਮ ਚੱਲ ਰਹੀ ਹੈ ਪਹਿਲੇ ਦੀ, ਕਿ ਜਿਹੜਾ ਇੱਕ ਨੌਨ ਮੁਸਲਿਮ ਬੰਦਾ ਹੈ ਅਫਗਾਨਿਸਤਾਨ ਦੇ ਵਿੱਚ, ਉਹ ਫ੍ਰੀਲੀ ਨਹੀਂ ਘੁੰਮ ਸਕਦਾ। ਉਹਨੂੰ ਇੱਕ ਬਾਂਹ ਦੇ ਉੱਤੇ ਪੱਟੀ ਲਾ ਕੇ ਘੁੰਮਣੀ ਪੈਂਦੀ ਹੈ, ਤੇ ਉਹਨੂੰ ਉਹਦਾ ਜਜ਼ੀਆ ਟੈਕਸ ਜਿਹੜਾ ਪੇ ਕਰਨਾ ਪੈਂਦਾ ਹੈ। ਤੇ ਜੇ ਤੁਹਾਡੇ ਕੋਲੋਂ ਪੱਟੀ ਤੁਸੀਂ ਨਹੀਂ ਲਾਈ ਹੋਈ ਐਂਡ ਦੇ ਰੈਕਗਨਾਈਜ਼ ਯੂ ਆਰ ਨੌਨ ਮੁਸਲਿਮ, ਦੇ ਕੈਨ ਸ਼ੂਟ ਯੂ ਸਟ੍ਰੇਟ ਅਵੇ। ਇਸ ਤਰ੍ਹਾਂ ਦੀਆਂ ਜਿਹੜੀਆਂ ਉੱਥੇ ਪ੍ਰੋਬਲਮਸ ਵੀ ਹੈਗੀਆਂ ਨੇ। ਤੇ ਜੇ ਉਹ ਸਾਡੀ ਕਮਿਊਨਿਟੀ ਦੇ ਬੰਦੇ ਨੇ, ਉਹ ਜ਼ਿਆਦਾਤਰ ਬਿਜ਼ਨਸਮੈਨ ਨੇ, ਉੱਥੇ ਦੁਕਾਨ ਕਰਦੇ ਨੇ ਜਾਂ ਸ਼ਾਪਸ ਨੇ, ਟ੍ਰੇਡਿੰਗ ਦਾ ਕੰਮ ਕਰਦੇ ਨੇ। ਉਹਨਾਂ ਦੇ ਕੋਲੋਂ ਲੋਕਲਸ ਜਿਹੜੇ ਨੇ ਸਮਾਨ ਨਹੀਂ ਖਰੀਦਦੇ, ਉਹਨਾਂ ਦਾ ਬਿਜ਼ਨਸ ਕਿੱਥਾਂ ਚੱਲੇਗਾ? ਉਹ ਕਹਿੰਦੇ ਕਾਫਿਰ ਕੋਲੋਂ ਸਮਾਨ ਨਹੀਂ ਲੈਣਾ, ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਸ ਉੱਥੇ ਹੈਗੀਆਂ ਨੇ ਤੇ ਕਾਫੀ ਲੰਬੇ ਸਮੇਂ ਤੋਂ ਨੇ। ਤਾਂ ਹੀ ਜਿਹੜੀਆਂ ਸਲੋਲੀ ਜਿਹੜੀ ਅਫਗਾਨਿਸਤਾਨ ਤੋਂ ਮਾਈਗ੍ਰੇਸ਼ਨ ਹੈ ਸਿੱਖਾਂ ਦੀ, ਉਹ ਬਹੁਤ ਲਾਰਜ ਸਕੇਲ ਤੇ ਹੋਈ ਹੈ। ਇਨ 1970s ਜੇ ਆਪਾਂ ਉਦੋਂ ਜਾਈਏ, ਉਸ ਵੇਲੇ ਸਿੱਖਾਂ ਦੇ ਮੈਂਬਰ ਪਾਰਲੀਮੈਂਟ ਤੱਕ ਵੀ ਜਿਹੜੇ ਅਫਗਾਨਿਸਤਾਨ ਦੇ ਵਿੱਚ ਹੁੰਦੇ ਸੀ। ਤੇ ਉਦੋਂ ਸਿੱਖਾਂ ਦੀ ਜਿਹੜੀ ਪੋਪੂਲੇਸ਼ਨ ਹੈ, ਇਟਸ ਲਾਈਕ ਮੋਰ ਦੈਨ 200,000, 2 ਲੱਖ ਤੋਂ ਵੱਧ ਜਿਹੜੀ ਸਿੱਖਾਂ ਦੀ ਪੋਪੂਲੇਸ਼ਨ ਸੀ, ਜਿਹੜੀ ਅੱਜ ਘਟ ਕੇ 150 ਰਹਿ ਗਈ ਹੈ। ਤੇ ਦੈਟਸ ਵਾਟ ਇਟ ਇਜ਼। ਉਸ ਚੀਜ਼ ਨੂੰ, ਜਿਵੇਂ ਤੁਸੀਂ ਬੈਕ ਟੂ ਯਰ ਕੁਐਸਚਨ, ਉਹਨੂੰ ਅਸੀਂ ਐਜ਼ ਅ ਚੈਲੰਜ ਲਿੱਤਾ ਕਿ ਨਹੀਂ, ਇਹ ਅਸੀਂ ਕਰਕੇ ਦਿਖਾਉਣਾ। ਜੇ ਸਿੱਖ ਸੰਸਥਾਵਾਂ ਕੇਰਲਾ 'ਚ ਜਾ ਕੇ, ਹੋਰ ਮੁਲਕਾਂ ਦੇ ਵਿੱਚ ਜਾ ਕੇ, ਰੋਹਿੰਗਿਆ ਨੂੰ ਜਾ ਕੇ ਹੈਲਪ ਕਰ ਸਕਦੀ ਹੈ, ਤੇ ਜਿੱਦੋਂ ਅੱਜ ਸਾਡੇ ਜਿਹੜੇ ਰੀਅਲ ਨੀਡ ਦੇ ਵਿੱਚ ਆ, ਅੱਜ ਉਹਨਾਂ ਦੀ ਹੈਲਪ ਦੀ ਜਿਹੜੀ ਸਾਨੂੰ ਕਰਨੀ ਪੈਣੀ ਹੈ। ਬਿਲਕੁਲ ਬਿਲਕੁਲ। ਐਂਡ ਉਹੀ ਸਾਰੀ ਮਿਹਨਤਾਂ ਰੰਗ ਲਾਈ ਹੁਣ ਜੋ ਆਪਾਂ ਪੜ੍ਹਦੇ ਪਏ ਆ ਕਿ ਮੈਕਸੀਕੋ ਵਿੱਚ finally we have like one please correct me if I'm wrong, it's 141 exactly 141 asylum seekers have been going to Mexico. I think, have they already gone, or is that still in progress? Just the first lot has gone, so kal arrive ho gaye ne, so slowly hum, that's why we are here to address the sangat. Basically we are basically appealing to the people, because the people who go to Mexico, it's a huge task sanu ਉਹਨਾਂ ਨੂੰ ਜਿਹੜੇ ਅੱਜ ਕੱਲ ਕੋਵਿਡ ਦੇ ਕਰਕੇ ਜਿਹੜੇ 에ਅਰ ਫੇਅਰਸ ਨੇ, ਦੇ ਲਾਈਕ ਡਬਲ ਦ ਅਮਾਉਂਟ, ਪਲੱਸ ਉਹਨਾਂ ਸਾਰਿਆਂ ਦੀ ਜਿਹੜੀ ਵੈਕਸੀਨੇਸ਼ਨਸ ਵੀ ਅਸੀਂ ਕਰਵਾਈਆਂ ਨੇ ਐਜ਼ ਪਰ ਦੀ ਇੰਟਰਨੈਸ਼ਨਲ ਸਟੈਂਡਰਡ। ਕਿਉਂਕਿ ਕਈ ਜਿਹੜੇ ਅਫਗਾਨ ਰਿਫਿਊਜੀਜ਼ ਇਸ ਵੇਲੇ ਇੰਡੀਆ ਦੇ ਵਿੱਚ ਨੇ, ਉਧਰ ਦੀਆਂ ਜਿਹੜੀਆਂ ਕਈ ਵੈਕਸੀਨਸ ਨੇ, ਆਈ ਡੋਂਟ ਨੋ ਦ ਨੇਮਸ, ਆਈ ਥਿੰਕ ਕੋਵੀਸ਼ੀਲਡ অর ਸਮਥਿੰਗ ਲਾਈਕ ਦੈਟ, ਉਹ ਕਈਆਂ ਨੂੰ ਕਈ ਕੰਟਰੀਜ਼ ਦੇ ਵਿੱਚ ਉਹ ਅਪਰੂਵ ਨਹੀਂ ਹੈਗੀਆਂ। ਸਾਨੂੰ ਉਹਨਾਂ ਨੂੰ ਰੀਵੈਕਸੀਨੇਟ ਕਰਾਉਣਾ ਪਿਆ ਸਾਰਿਆਂ ਨੂੰ। ਤੇ ਫਿਰ ਉਹਨਾਂ ਦੇ 에ਅਰ ਫੇਅਰਸ ਨੇ, ਫਿਰ ਉਹਨਾਂ ਨੇ ਜਦੋਂ ਉੱਥੇ ਜਾਣਾ ਆ, they not able to go empty handed। ਉਹਨਾਂ ਦੇ ਹੱਥ ਵਿੱਚ ਤੁਸੀਂ ਐਟਲੀਸਟ 2-3 months ਦਾ ਇੱਕ ਹੈਂਡਸਮ ਅਮਾਉਂਟ ਆਫ ਮਨੀ ਵੀ ਦੇ ਕੇ ਜਾਓਗੇ, ਤਾਂ ਕਿ ਉਹਨਾਂ ਨੇ ਆਪਣੇ ਐਸਟੈਬਲਿਸ਼ ਕਰਨਾ ਹੈ। ਜਦ ਤੱਕ ਉਹ ਆਪਣੇ ਪੈਰਾਂ ਤੇ ਨਹੀਂ ਖੜੇ ਹੁੰਦੇ, ਸਾਨੂੰ ਉਹਨਾਂ ਨੂੰ ਰੈਂਟਲ ਅਸਿਸਟ, ਸਾਨੂੰ ਗਰੋਸਰੀਜ਼ ਐਂਡ ਬੇਸਿਕ ਨੈਸੈਸਿਟੀਜ਼ ਸਾਨੂੰ ਪ੍ਰੋਵਾਈਡ ਕਰਨੀਆਂ ਪੈਣਗੀਆਂ। ਇਟਸ ਅ ਹਿਊਜ ਟਾਸਕ। we are very positive. नहीं कर सकते कि बस पेज के छड़ दो, like so we have to support them until they actually stand on their feet. So definitely. Talking about, touching base on all of those, किन्ना को budget हैगा इना सारे 141
ਲੋਕਾਂ ਨੂੰ ਸਪੋਰਟ ਕਰਨ ਦਾ ਤੇ ਆਪਾਂ as a United Sikhs organization, how are we looking to meet them? We of course want to appeal to all our viewers ਕਿ ਸਾਨੂੰ ਆਓ ਅੱਗੇ ਵਧੋ, support ਕਰੋ ਇਹ ਸਾਰੇ visions ਨੂੰ, you know, we of course want to make these visions actually happen. ਤੇ ਇੱਕ ਵਾਰੀ ਥੋੜਾ ਜਿਹਾ ਤੁਸੀਂ ਸਾਰੇ viewers ਨੂੰ ਜਾਂ ਸਾਰੇ ਦਰਸ਼ਕਾਂ ਨੂੰ ਦੱਸ ਸਕਦੇ ਹੋ ਜੇ ਕਿ ਕਿੰਨਾ ਕੁ ਜਾਂਦਾ ਹੈ support ਵਿੱਚ ਇਸ project ਦੇ ਪਿੱਛੇ? Gurvinder ji, I think he got a better understanding of budgeting and please. Yes. Please. ਹਾਂਜੀ ਸੋ ਭੈਣ ਜੀ ਤਕਰੀਬਨ ਜੇ ਅਸੀਂ ਮੋਟਾ ਹਿਸਾਬ ਲਈਏ ਤਕਰੀਬਨ $2,000 ਬਣਦੇ ਆ ਇੱਕ ਟਿਕਟ ਦੇ, ਜੋ ਜੇ ਤੁਸੀਂ ਰੁਪਏ ਦੀ ਗੱਲ ਕਰਦੇ ਹੋ ਤਾਂ ਅੰਦਾਜ਼ੇ ਨਾਲ 1.5 ਲੱਖ ਰੁਪਇਆ ਇੱਕ ਟਿਕਟ ਦਾ ਬਣਦਾ ਆ, ਤੇ ਜੇ ਤੁਸੀਂ 141 ਟਿਕਟਾਂ ਨੂੰ ਉਹਦੇ ਨਾਲ ਹੀ ਗੁਣਾ ਕਰਦੇ ਹੋ ਤਾਂ ਲਗਭਗ ਤੁਹਾਡੇ ਪੌਣੇ ਕਿ $3 ਲੱਖ ਤਾਂ ਸਿਰਫ ਟਿਕਟਾਂ ਦੀ ਗੱਲ ਬਣ ਜਾਂਦੀ ਆ। ਤੇ ਜਦ ਅਸੀਂ ਗੱਲ ਕਰਦੇ ਹਾਂ ਕਿ ਜਿਵੇਂ ਅਸੀਂ ਦਿੱਲੀ ਦੇ ਵਿੱਚ ਐਫਗਨ ਡੈਸਕ ਖੋਲੀ ਸੀਗੀ ਜਾਂ ਸਾਡੇ ਪਰਿਵਾਰ ਉੱਥੇ ਗਏ, ਤਾਂ ਫਿਰ ਐਵੇਂ ਹੀ 2 ਜਾਣਿਆਂ ਨੂੰ ਨਿਯੁਕਤ ਕਰਨਾ ਪੈਣਾ ਆ ਮੈਕਸੀਕੋ ਸਿਟੀ ਦੇ ਵਿੱਚ, ਕਿਉਂਕਿ ਉੱਥੇ ਜਦ ਬੰਦਾ ਪਹੁੰਚ ਰਿਹਾ ਆ, ਨਵਾਂ ਮੁਲਕ ਆ, ਨਵੀਂ ਬੋਲੀ ਆ, ਨਵਾਂ ਵੇਰਵਾ ਆ ਤੇ ਨਵਾਂ ਮਾਹੌਲ ਆ, ਤੇ ਉਹਦੇ ਵਿੱਚ ਤੁਸੀਂ ਵਿਚਰਨਾ ਕਿਵੇਂ ਆ, ਕਾਗਜ਼ੀ ਕਾਰਵਾਈ ਕਿਹੜੀ ਕਰਨੀ ਆ, ਤੁਹਾਡੀ ਟ੍ਰੇਨਿੰਗ ਜੇ ਤੁਹਾਨੂੰ ਥੋੜੀ ਬਹੁਤੀ ਲੈਣੀ ਪਵੇ, ਤੁਸੀਂ ਆਪਣੇ ਰੁਜ਼ਗਾਰ ਨੂੰ ਕਿਵੇਂ ਵਧਾਉਣਾ ਆ, ਕਿਵੇਂ ਨੌਕਰੀਆਂ ਲੈਣੀਆਂ ਨੇ, ਇਹ ਸਾਰਾ ਕੁਝ ਤੁਸੀਂ ਅੰਦਾਜ਼ਾ ਲਾਓ। ਜੇ ਤੁਸੀਂ ਕਿਸੇ ਨਵੇਂ ਮੁਲਕ ਜਾ ਰਹੇ ਹੋ, ਤੁਹਾਡੀ ਕਿਹੜੀ ਚੀਜ਼ ਦੀ ਜ਼ਰੂਰਤ ਪੈਂਦੀ, ਉੱਥੇ ਤਾਂ ਸਾਡੇ ਪਰਿਵਾਰ ਹੁੰਦੇ ਨੇ, ਅਸੀਂ ਪਰਿਵਾਰਾਂ 'ਚ ਚਲੇ ਜਾਂਦੇ ਹਾਂ, ਸਾਡੇ ਚਾਚੇ ਤਾਏ ਰਿਸ਼ਤੇਦਾਰ ਹੁੰਦੇ ਨੇ, ਸਾਨੂੰ ਆਪਣੇ ਘਰੇ ਰੱਖ ਲੈਂਦੇ ਨੇ ਸਾਲ ਕੁ ਲਈ, ਫਿਰ ਸਾਨੂੰ ਸਿਖਾਉਂਦੇ ਨੇ ਗੱਡੀ ਕਿਵੇਂ ਚਲਾਉਣੀ ਆ, ਸੱਜੇ ਪਾਸੇ ਚਲਾਉਣੀ ਆ, ਖੱਬੇ ਪਾਸੇ ਚਲਾਉਣੀ ਆ, ਹੈ ਨਾ ਜੀ, ਤੁਸੀਂ ਸਕੂਲ ਦਾਖਲਾ ਲੈਣਾ ਆ। ਸੋ ਇਹ ਸਾਰਾ ਕੁਝ ਕਰਨ ਲਈ ਅਸੀਂ 2 ਜਾਣਿਆਂ ਨੂੰ ਨਿਯੁਕਤ ਵੀ ਕਰਾਂਗੇ, similar to an Afghan desk what we did in Delhi, ਤੇ ਨਾਲ ਦੀ ਨਾਲ ਜਿਵੇਂ ਭਾਜੀ ਨੇ ਕਿਹਾ ਕਿ 3 ਮਹੀਨੇ ਦਾ ਜਿਹੜਾ ਅਸੀਂ ਉਹਨਾਂ ਨੂੰ ਕਿਰਾਇਆ ਹੋ ਗਿਆ ਆ, ਜਿਹੜੇ ਲੋੜੀਂਦਾ ਸਮਾਨ ਹੋ ਗਿਆ ਆ, ਜੇ ਫਰਜ਼ ਕਰੋ ਕੋਈ ਦਵਾਈਆਂ ਚਾਹੀਦੀਆਂ ਨੇ, ਕੱਪੜੇ ਲੀੜਾ ਜੋ ਵੀ ਚਾਹੀਦਾ ਆ, ਉਹਦੇ ਵਿੱਚ ਅਸੀਂ ਉਹਨਾਂ ਦੀ ਮਦਦ ਕਰਾਂਗੇ ਤੇ ਉਮੀਦ ਰੱਖਦੇ ਹਾਂ ਕਿ ਇੰਨੇ ਕੁ ਮਹੀਨਿਆਂ ਤੋਂ ਬਾਅਦ ਉਹ ਆਪਣੇ ਪੈਰਾਂ ਤੇ ਖੁਦ ਖੜੇ ਹੋਣ। ਤੇ ਉਹ ਖੁਦ ਕਹਿ ਰਹੇ ਨੇ ਕਿ ਅਸੀਂ ਇਹ ਮੁਲਕਾਂ ਵਿੱਚ ਵਸ ਰਹੇ ਹਾਂ ਕਿਉਂਕਿ ਅਸੀਂ ਆਪਣੇ ਪਰਿਵਾਰਾਂ ਨੂੰ ਇੱਕ ਨਵਾਂ ਜਾਂ ਇੱਕ ਨਵੇਕਲਾ ਕੱਲ ਦੇ ਸਕੀਏ। ਅਸੀਂ ਮੰਗ ਕੇ ਨਹੀਂ ਖਾਣਾ ਚਾਹੁੰਦੇ, ਅਸੀਂ ਕਿਸੇ ਦੇ ਅਧੀਨ ਨਹੀਂ ਰਹਿਣਾ ਚਾਹੁੰਦੇ, ਪਰ ਅਸੀਂ ਆਪਣੇ ਪੈਰਾਂ ਤੇ ਖੜੇ ਹੋ ਕੇ ਸਹੀ ਮੈਨੇ ਇੱਕ ਵਧੀਆ ਨਾਗਰਿਕ ਹੋ ਕੇ ਅਸੀਂ ਆਪਣੇ ਪਰਿਵਾਰਾਂ ਨੂੰ ਪਾਲਣਾ ਚਾਹੁੰਦੇ ਹਾਂ। ਪਰ ਅਸੀਂ ਇਹ ਫਰਜ਼ ਸਮਝਦੇ ਹਾਂ ਕਿ ਜੇ ਮੈਂ ਸੋਚਾਂ ਕਿ ਮੇਰਾ ਭਰਾ ਕਿਸੇ ਮੁਲਕ ਤੋਂ ਮੂਵ ਹੋ ਕੇ ਆ ਰਿਹਾ ਆ, ਮੈਂ ਕੀ ਕਰਾਂਗਾ? ਉਹਨੂੰ ਪਹਿਲਾਂ ਤਾਂ ਉਹਨੂੰ ਏਅਰਪੋਰਟ ਤੇ ਜਾ ਕੇ ਪਿਕ ਕਰਾਂਗਾ, ਉਹਨੂੰ ਆਪਣੇ ਘਰੇ ਲੈ ਕੇ ਆਵਾਂਗਾ, ਉਹਨੂੰ ਖਾਣਾ ਖਿਲਾਵਾਂਗਾ, ਉਹਨੂੰ ਚੰਗੀ ਤਰ੍ਹਾਂ ਪੁੱਛਾਂਗੇ ਤੇਰੇ ਸਭ ਕੁਝ ਠੀਕ ਠਾਕ ਹੈ, ਉਹਨੂੰ ਨਵੇਂ ਕੱਪੜੇ ਲੈਣ ਜਾਵਾਂਗਾ, ਹੈ ਨਾ ਜੀ, ਉਹਨੂੰ ਜੇ ਉਹਦੇ ਕੋਲ ਬੱਚਿਆਂ ਦਾ ਦਾਖਲਾ ਕਰਾਵਾਂਗਾ ਸਕੂਲੇ, ਜਿਵੇਂ ਹੁਣ ਅਮਰੀਕਾ ਦੀ ਗੱਲ ਹੈ, ਸੋਸ਼ਲ ਸਿਕਿਉਰਿਟੀ ਦਫ਼ਤਰ ਜਾਵਾਂਗਾ, ਆਪਣੇ ਡਿਪਾਰਟਮੈਂਟ ਮੋਡ ਆਫ ਵਹੀਕਲ ਜਾਵਾਂਗਾ, ਉਹਦਾ ਲਾਇਸੈਂਸ ਤਿਆਰ ਕਰਾਵਾਂਗਾ। ਮਤਲਬ ਮੈਂ ਦੇਖ ਰਿਹਾ ਕਿਉਂਕਿ ਅਸੀਂ ਖੁਦ ਇੱਥੇ ਕੀਤੀਆਂ ਨੇ, ਕਈ ਪਰਿਵਾਰਕ ਜਿਹੜੇ ਮੈਂਬਰ ਨੇ ਸਾਡੇ ਕਿ ਜਿਹੜੇ ਆਉਂਦੇ ਹੁੰਦੇ ਨੇ, ਕੀ ਉਹਨਾਂ ਨੂੰ ਕਰਨਾ ਪੈਂਦਾ, ਕਈ ਮਹੀਨੇ ਲੱਗ ਜਾਂਦੇ ਆ। Hanji? So we want to make sure that those arrangements are taken care of and they're not just left without ਅਸੀਂ ਉਹਨੂੰ ਕਿਸ਼ਤੀ 'ਚ ਬਿਠਾ ਦਈਏ ਤੇ ਮਤਲਬ without a paddle, ਹੈ ਨਾ, ਕਿ ਤੂੰ ਤੂੰ ਕਿਸ਼ਤੀ 'ਚ ਬਹਿ ਗਿਆ ਪੁੱਤ ਨੂੰ ਆਪਣੇ ਆਪ ਕਰ, ਆਪਣੇ ਸਮੁੰਦਰ ਪਾਰ ਕਰ, ਏਦਾਂ ਨਹੀਂ ਹੁੰਦਾ। So we want to make sure they're taken care of, and the rough budget that we have allocated for 141 refugees to be firmly stabilized in a country is about $500,000. So ਇਹਦੇ ਵਿੱਚ ਉਹਨਾਂ ਦੇ 에ਅਰਫੇਅਰ ਵੀ ਹੈਗਾ ਆ, ਉਹਨਾਂ ਦੇ ਕੁਝ 3 ਮਹੀਨਿਆਂ ਦਾ ਰਾਸ਼ਨ ਪਾਣੀ ਕਿਰਾਇਆ ਵੀ ਹੈਗਾ ਆ। ਇਹਦੇ ਵਿੱਚ ਜਿਹੜੀ ਐਫਗਨ ਡੈਸਕ ਲਈ ਜਿਵੇਂ ਅਸੀਂ ਖੋਲੀ ਸੀ, ਉਹਦੇ ਲਈ 2 ਜਾਣੇ ਨਿਯੁਕਤ ਵੀ ਕਰਨਾ ਆ, probably about 6 months to a year, and because ਇਹ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ, we want them to have direct resources. So and this is a long-term project, and then of course and then training also is ਇਹਦਾ ਹਿੱਸਾ ਉਹ ਵੀ ਬਣਦੇ ਕਿਉਂਕਿ obviously ਮੈਕਸੀਕੋ ਵਿੱਚ ਸਪੈਨਿਸ਼ ਬੋਲੀ ਆ, ਹੈ ਨਾ ਭੈਣ ਜੀ, ਤੇ ਜੇ ਤੁਹਾਨੂੰ ਕਿਸੇ ਚੀਜ਼ ਦੀ ਟ੍ਰੇਨਿੰਗ ਚਾਹੀਦੀ ਆ ਜਾਂ ਮਤਲਬ ਕਿਸੇ ਚੀਜ਼ ਦੀ ਸਿਖਲਾਈ ਚਾਹੀਦੀ ਆ ਤੇ ਉਹ ਵੀ ਉਹਨਾਂ ਨੂੰ ਉਪਲਬਧ ਅਸੀਂ ਕਰਾਉਣਾ ਚਾਹੁੰਦੇ ਹਾਂ। So it's been very successful what we did in Delhi. ਉਹ ਪਰਿਵਾਰ ਜਿਹੜੇ ਹੈਗੇ ਨੇ ਘੱਟੋ ਘੱਟ ਇਹ ਤਾਂ ਨਹੀਂ ਮਹਿਸੂਸ ਕਰਦੇ ਕਿ ਅਸੀਂ ਇਕੱਲੇ ਹਾਂ। So we want to make sure ਕਿ ਇਹ ਸਿੱਖ ਦੇਖੋ I likened it when I spoke earlier ਕਿ 47 ਵਿੱਚ ਸਾਡਾ ਉਜਾੜਾ ਹੋਇਆ,
ਸਿੱਖਾਂ ਦਾ ਉਜਾੜਾ ਹੋਇਆ 47 ਦੇ ਵਿੱਚ। ਅਸੀਂ ਤਸਵੀਰਾਂ ਵੀ ਦੇਖਦੇ ਹਾਂ, ਸਾਡੇ ਪਰਿਵਾਰਾਂ 'ਚ ਵੀ ਗੱਲਾਂ ਹੁੰਦੀਆਂ ਨੇ ਕਿ ਸਾਡੇ ਕੋਲ ਜ਼ਮੀਨਾਂ ਕਿਵੇਂ ਹੁੰਦੀਆਂ ਸੀਗੀਆਂ, ਸਾਡੇ ਕੋਲ ਬਾਗ ਕਿਵੇਂ ਹੁੰਦੇ ਸੀਗੇ, ਸਾਡੇ ਕੋਲ ਹਵੇਲੀਆਂ ਕੋਠੀਆਂ ਕਿਵੇਂ ਹੁੰਦੀਆਂ ਸੀਗੀਆਂ, ਤੇ ਸਭ ਕੁਝ ਛੱਡ ਕੇ ਅਸੀਂ ਮਤਲਬ ਆਪਣੇ ਡੰਗਰਾਂ ਦੇ ਸਹਾਰੇ ਅਸੀਂ ਆ ਗਏ ਹਾਂ ਪੰਜਾਬ। ਅਸੀਂ ਆਪਣਾ ਪਛੜ ਕੇ ਜਿਹੜਾ ਆਪਣਾ ਲਹਿੰਦਾ ਪੰਜਾਬ ਹੈ, ਅਸੀਂ ਆਪਣੇ ਵੱਲ ਆ ਗਏ ਹਾਂ। ਤੇ ਅਸੀਂ ਸੋਚਦੇ ਹਾਂ ਕਿ ਜੇ ਅਸੀਂ ਉਸ ਵੇਲੇ ਹੁੰਦੇ ਅਸੀਂ ਕੀ ਕਰਦੇ, ਜੇ ਸਾਡੇ ਕੋਲ ਜ਼ਰੀਏ ਹੁੰਦੇ ਅਸੀਂ ਆਪਣੇ ਭਰਾਵਾਂ ਦੀ, ਭੈਣਾਂ ਦੀ, ਬਜ਼ੁਰਗਾਂ ਦੀ ਮਦਦ ਕਿਵੇਂ ਕਰਦੇ। ਦਿਸ ਇਜ਼ ਦ ਸੇਮ। ਸਾਡੇ ਪਰਿਵਾਰ ਉਜੜ ਰਹੇ ਨੇ, ਸਾਡੇ ਪਰਿਵਾਰ ਉਜੜ ਕੇ ਆਏ ਨੇ। ਨਾਓ ਇਜ਼ ਦ ਟਾਈਮ ਕਿ ਅਸੀਂ ਉਸ ਪਰਿਵਾਰਾਂ ਦੀ ਬਾਂਹ ਫੜੀਏ। ਨਾਓ ਇਜ਼ ਦ ਟਾਈਮ ਅਸੀਂ ਇਹ ਨਾ ਸੋਚੀਏ 5-10 ਸਾਲਾਂ ਬਾਅਦ ਫਿਰ ਇੱਕ ਦੂਜੇ ਨੂੰ ਦੇਖੀ ਜਾਈਏ ਕਿ ਯਾਰ ਪਰਿਵਾਰ ਤਾਂ ਸਾਡੇ ਉਜੜ ਰਹੇ ਸੀਗੇ, ਮੈਂ ਤਾਂ ਯਾਰ ਤਸਵੀਰਾਂ ਹੀ ਦੇਖਦਾ ਰਹਿ ਗਿਆ, ਮੈਂ ਤਾਂ ਯਾਰ ਸੋਚਦਾ ਹੀ ਰਹਿ ਗਿਆ, ਤੇ ਪਰਿਵਾਰ ਸਾਡੇ ਰੁੱਲ ਜਾਣ। ਸੋ ਇਹ ਸਾਨੂੰ ਬਰਦਾਸ਼ਤ ਨਹੀਂ ਹੁੰਦਾ ਕਿ ਅਸੀਂ, ਗੁਰੂ ਨੇ ਜੇ ਸਾਨੂੰ ਸੋਝੀ ਬਖਸ਼ੀ ਹੈ, ਜੇ ਗੁਰੂ ਨੇ ਸਾਨੂੰ ਵੱਖ-ਵੱਖ ਮੁਲਕਾਂ 'ਚ ਵਸਾਇਆ ਹੋਇਆ ਆ, ਸਾਡੇ ਰੁਜ਼ਗਾਰ ਚਲਾਏ ਹੋਏ ਨੇ, we're all well off. One thing about it's a famous, I was speaking to a few individuals at a university, and the South Indian came up to me. He said, Mr. Singh, I want to tell you something. He said, I've been all over the world, I travel, and I have never seen a Sikh beg. I have never seen a Sikh beggar. I have never seen somebody in a turban beg. And मैं सोचा, I mean, कई बार ਹੁੰਦਾ कि you don't think about these things, they're so small कि but एक गुरु दी बख्शिश ही है ना भैन जी कि in the country of in the South Asia, in India, hundreds and thousands of people are lining the streets, ਮੰਗਤੇ ਨੇ। ਉਹਨਾਂ ਵਿੱਚ ਸਿੱਖ ਕਿਉਂ ਨਹੀਂ ਖੜੇ ਹੁੰਦੇ? ਉਹ ਕਤਾਰ ਦੇ ਵਿੱਚ ਸਾਨੂੰ ਸਿੱਖ ਕਿਉਂ ਨਹੀਂ ਮਿਲਦਾ? ਕਿਉਂਕਿ ਇਹ ਗੁਰੂ ਦੀ ਦੇਣ ਆ, ਇਹ ਗੁਰੂ ਦੇ ਸਿਧਾਂਤ ਨੇ, ਗੁਰੂ ਦਾ ਫਲਸਫਾ ਆ। ਸਾਨੂੰ ਮੰਗਤੇ ਨਹੀਂ ਬਣਾਇਆ, ਸਾਨੂੰ ਮੰਗਣਾ ਨਹੀਂ ਸਿਖਾਇਆ। ਐਂਡ ਜੇ ਸਾਡੇ ਵੀਰਾਂ ਤੇ ਸਾਡੇ ਭੈਣਾਂ ਨੂੰ ਜ਼ਰੂਰਤ ਪੈਂਦੀ ਆ ਤਾਂ ਅਸੀਂ ਆਪ ਖੜੇ ਹੋਵਾਂਗੇ, ਅਸੀਂ ਆਪ ਉਹਨਾਂ ਦੀ ਬਾਂਹ ਫੜਾਂਗੇ। ਐਂਡ ਦਿਸ ਇਜ਼ ਵਾਟ United Sikhs has done, and we're only able to do it because of our supporters, because of our volunteers, and because of our donors ਦੇਖਦੇ ਨੇ, ਦਾਨੀ ਸੱਜਣ ਦੇਖਦੇ ਨੇ ਕਿ ਯਾਰ ਸਾਡਾ ਦਸਵੰਧ ਇਸ ਪਾਸੇ ਲੱਗੇ ਕਿ ਜਿੱਥੇ ਅਸੀਂ ਕਿਸੇ ਆਪਣੇ ਭੈਣ ਭਰਾ ਨੂੰ ਸਹਾਰਾ ਦੇ ਸਕੀਏ। and this is the time. This is the time. There's no tomorrow, there's no yesterday. ਅੱਜ ਦੇ ਦਿਨ ਆ ਜਦ ਸਾਡੇ ਵੀਰ, ਸਾਡੀਆਂ ਭੈਣਾਂ ਸਾਡੇ ਵੱਲ ਦੇਖ ਰਹੇ ਨੇ ਕਿ to get set and to have a basically ਨਵੇਂ ਸਿਰੋਂ ਜ਼ਿੰਦਗੀ ਸ਼ੁਰੂ ਕਰਨੀ। ਇਹ ਸਾਨੂੰ ਮੌਕਾ ਆ ਕਿ ਅਸੀਂ ਕਿਸੇ ਨੂੰ ਇਹਦੇ ਵਿੱਚ ਆਪਣਾ ਇਹ ਸਹਾਰਾ ਦੇ ਸਕੀਏ। And I think it's ਇਹ ਅਕਾਲਪੁਰ ਦੀ ਮਿਹਰ ਹੀ ਆ ਕਿ we have an opportunity to do something. And again, I would go to UNITEDSIKHS.org. Yes. Right. Follow us on Instagram. Follow us on Facebook. Follow us on Twitter. Follow us on YouTube. This is an organization is by the Sangat, for the Sangat, of the Sangat, and everyone on the online right now is a volunteer. Right. All of us are volunteering. Yes. Right. So in terms of ਸੋਚੀ ਜਾਂਦੀ ਨਾ ਗੱਲ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, over 90% of your donation, whatever somebody gives in humanitarian aid, it goes directly to those affected. Right. Because ਸਾਡੇ ਸੇਵਾਦਾਰ ਹੁੰਦੇ ਨੇ ਗਰਾਊਂਡ ਤੇ, ਰਾਈਟ, ਉਹ ਸੇਵਾ ਕਰ ਰਹੇ ਨੇ, ਆਪਣਾ ਕੰਮ ਛੱਡ ਕੇ ਜਾ ਰਹੇ ਨੇ, ਪਰਿਵਾਰ ਛੱਡ ਕੇ ਜਾ ਰਹੇ ਨੇ, ਸਮਾਂ ਕੱਢ ਰਹੇ ਨੇ, ਚਾਹੇ ਕਿਸਾਨੀ ਮੋਰਚਾ ਹੋਵੇ, ਚਾਹੇ ਕੋਵਿਡ ਦੇ ਦੌਰਾਨ ਹੋਵੇ, ਉਹ ਆਪਣੇ ਘਰ-ਬਾਰ ਛੱਡ ਰਹੇ ਨੇ, ਉਹ ਛੁੱਟੀਆਂ ਲੈ ਰਹੇ ਨੇ, ਉਹ ਆਪਣੇ ਕੰਮ ਤੋੜ ਰਹੇ ਨੇ। ਕਾਹਦੇ ਲਈ? ਕਿਉਂਕਿ ਉਹਨਾਂ ਨੂੰ ਗੁਰੂ ਦੇ ਸਿਧਾਂਤ ਯਾਦ ਨੇ, ਉਹਨਾਂ ਨੂੰ ਗੁਰੂ ਦਾ ਫਲਸਫਾ ਯਾਦ ਆ, ਤੇ ਉਹਨਾਂ ਨੂੰ ਪਤਾ ਆ ਕਿ ਜੇ ਅਸੀਂ ਸਹੀ ਮਾਇਨੇ ਗੁਰੂ ਦੀ ਖੁਸ਼ੀ ਪ੍ਰਾਪਤ ਕਰਨੀ ਆ ਤਾਂ ਇੱਕ ਦੂਜੇ ਨੂੰ ਢੋਲ ਵਜਾ ਕੇ ਨਹੀਂ ਦੱਸਣਾ ਕਿ ਸਿੱਖੀ ਕਿੰਨੀ ਵਧੀਆ ਆ, ਦੇਖੋ ਜੀ ਮੈਂ ਕਿੰਨਾ ਸਿਆਣਾ ਆ, ਗੁਰੂ ਸਾਹਿਬ ਨੇ ਕਿੰਨਾ ਬਖਸ਼ਿਆ। ਨਹੀਂ, ਉਹ ਮੈਦਾਨ ਵਿੱਚ ਨਿੱਤਰ ਕੇ ਉਹ ਅਮਲੀ ਜਾਮਾ ਪਹਿਨਾਈ ਦਾ ਹੁੰਦਾ ਆ, ਤੇ ਹਕੀਕੀ ਤੌਰ ਤੇ ਸਾਡੇ ਸੇਵਾਦਾਰ ਕਰ ਰਹੇ ਨੇ, ਐਂਡ ਹਕੀਕੀ ਤੌਰ ਤੇ ਸਾਡੇ ਦਾਨੀ ਸੱਜਣ ਵੀ ਕਰ ਰਹੇ ਨੇ। ਐਂਡ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਵੰਸ ਅਗੇਨ ਅਸੀਂ ਆਸ ਰੱਖਦੇ ਹਾਂ, ਜਿਵੇਂ ਤੁਸੀਂ ਭੈਣ ਜੀ ਕਿਹਾ ਕਿ ਜਿਵੇਂ ਹਮੇਸ਼ਾ ਸਹਾਇਤਾ ਕੀਤੀ ਆ, ਕਿ ਉਵੇਂ ਇਸ ਵਾਰ ਵਾਹਿਗੁਰੂ ਮਿਹਰ ਕਰੇ ਕਿ ਵੱਧ ਚੜ ਕੇ ਦਾਨੀ ਸੱਜਣ ਅੱਗੇ ਆਉਣਗੇ ਤੇ ਬਾਂਹ ਫੜਨਗੇ। ਬਿਲਕੁਲ, ਥੈਂਕ ਯੂ ਸੋ ਮਚ। ਇਹਨਾਂ ਚੰਗੀ ਤਰ੍ਹਾਂ ਸਾਰਿਆਂ ਨੂੰ ਦੱਸਣ ਵਾਸਤੇ ਕਿ ਕਿਸ ਤਰ੍ਹਾਂ ਆਪਾਂ ਇਹ ਬਿਊਟੀਫੁਲ ਪ੍ਰੋਜੈਕਟ ਐਗਜ਼ੀਕਿਊਟ ਕੀਤਾ ਹੈ। ਐਂਡ ਹੋਰ ਬਸ ਇੱਕ ਹੋਰ ਚੀਜ਼ ਜੋ ਸਾਰਿਆਂ ਨੂੰ ਦੱਸਣਾ ਚਾਹਾਂਗੀ ਹੁਣ, ਕਿ ਜਿਨ੍ਹਾਂ ਨੂੰ ਡੋਨੇਟ ਕਰਨਾ ਹੋਏ, what is the first thing and how should they go about it? Like website,
offline? What are the different channels जिस तरह लोग की donate कर सकते हैं? Because it's very important. काफी लोगों को होता है कि ਅਸੀਂ करना चाहते हैं, but किस तरह करिए? That's the question. So let's address that so that people who really want to do it, they know how to do it. Sure. ਨਹੀਂ ਭਾਈ ਤੁਸੀਂ Ji, Panji, it's a very easy way. Just visit our website, UNITEDSIKHS.org. ਤੇ ਅਸੀਂ 12 ਮੁਲਕਾਂ ਦੇ ਵਿੱਚ we are registered organization, registered charity affiliated from United Nations. So if somebody wants to donate in Australia, ਸਾਡੇ ਕੋਲ Australia ਦੇ bank details ਨੇ. They want to donate with a credit card, they can donate with a credit card. US, Canada, UK, Malaysia, India, Pakistan, ਕਿਤੇ ਵੀ ਤੁਸੀਂ donate ਕਰਨਾ ਚਾਹੁੰਦੇ ਹੋ. And nowadays everybody is using credit cards. You can donate with a credit card online. In the actual comments, I will share the specific Afghan donation link where people specifically can donate for the Afghan campaign. Hanji. Perfect. That would be really, really grateful. Say, ਜੇ ਸਾਡੇ ਕੋਲ proper ਇੱਕ link ਹੈਗੀ ਹੈ ਤੇ ਅਸੀਂ share ਕਰਾਂਗੇ ਇਸ video ਨਾਲ, IGTV ਨਾਲ attach ਕਰ ਦੇਵਾਂਗੇ ਤਾਕਿ ਲੋਕੀ ਜੋ ਹੁਣੇ ਨਹੀਂ but ਬਾਅਦ ਚ ਦੇਖਣ ਵਾਲੇ ਹੈ ਸਾਡੀ video ਔਰ ਜੇ ਉਹਨਾਂ ਨੂੰ donate ਵੀ ਕਰਨਾ ਹੋਵੇ they exactly know where to go and contribute and make their little efforts and just contribute in this whole ocean of efforts and love that we are trying to put across. And ਉਹਦੇ ਨਾਲ ਆਪਾਂ ਅੱਜ ਦੀ IGTV ਦੇ conclusion ਤੇ ਪਹੁੰਚਦੇ ਹਾਂ ਤੇ ਧੰਨਵਾਦ ਬਹੁਤ ਤੁਸੀਂ ਦੋਵਾਂ ਦਾ ਕਿ ਤੁਸੀਂ ਦੋਵੇਂ ਨੇ ਬਹੁਤ ਵਕਤ ਨਿਕਾਲਿਆ United Sikhs ਦੇ ਸਾਰੇ social media handles ਤੇ Facebook, Instagram, Twitter, YouTube. We will be posting this video so that everybody is actually aware of everything that you both have shared, and we can actually spread this across the stories of the hard work the organization and the institution along with the volunteers that they have been putting across, and also appealing everybody to donate and do a little bit that they can. Every little penny matters. एक कोई कुछ भी ज़्यादा या घट नहीं होता. जो भी तुसी कर सको, जो भी अपने दिल नाल कर जे if not monetarily थोड़ा वक्त भी बहुत important होता है. सारियां दी वक्त वास्ते कोई monetarily कर पांदा है, कोई वक्त दे पांदा है. ते जो भी तुसी कर सको United Sikhs नाल जुड़ो ते इस पूरे vision नु support करो जो हैगा humanity वास्ते काम करना साडा. ਤੇ on that note ਬਹੁਤ ਧੰਨਵਾਦ ਤੁਸੀਂ ਦੋਵਾਂ ਦਾ ਤੇ we will be sharing this again on our social media platforms. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ.